ਹੈਲੋ ਸਤਿ ਸ਼੍ਰੀ ਅਕਾਲ ਜੀ ਆਦਾਮ ਨਮਸਕਾਰ ਦੋਸਤੋ। ਤਾਂ ਦੋਸਤੋ ਅੱਜ ਆਪਾਂ ਗੱਲ ਕਰਾਂਗੇ। ਕੱਲ ਗੱਲ ਕੀਤੀ ਟਾਈਪਿੰਗ ਟੈਸਟ ਦੀ ਡੇਟ ਜੋ ਅਨਾਉਂਸ ਕਰ ਦਿੱਤੀ ਗਈ ਸੀ, ਬਟ ਕੀ ਉਸ ਤੋਂ ਮਗਰੋਂ ਕੀ ਹੈ ਬਹੁਤ ਜ਼ਿਆਦਾ ਕੁਐਰੀਜ਼ ਆਉਣ ਲੱਗ ਗਈਆਂ ਕਿ ਇਹ ਡੇਟ ਇੰਨੀ ਜਲਦੀ ਕਿਉਂ ਅਨਾਉਂਸ ਕੀਤੀ ਗਈ ਹੈ। ਤਾਂ ਦੋਸਤੋ ਸਿੱਧੀ ਜੀ ਗੱਲ ਹੈ ਕਿ 25 ਤਰੀਕ ਨੂੰ ਇੱਕ ਪੇਪਰ ਹੋਇਆ ਸੀ ਡਾਟਾ ਐਂਟਰੀ ਆਪਰੇਟਰ ਦਾ, ਤਾਂ ਕਾਫੀ ਦਿਨ ਮਿਲ ਗਏ ਤੇ ਜੋ ਕੀ ਹੈ ਇਹ ਪੇਪਰ ਹੋਇਆ ਸੀ ਤਾਂ ਇਸ ਦੇ ਲਈ ਘੱਟ ਦਿਨ ਮਿਲੇ ਹਨ। ਬਟ ਮੈਂ ਤੁਹਾਨੂੰ ਇਹੀ ਕਿਹਾ ਸੀ ਕਿ 25 ਤਰੀਕ ਵਾਲਾ ਪੇਪਰ ਹੈ ਜੋ ਉਸਦੀ ਟਾਈਪਿੰਗ ਤੁਸੀਂ ਸਪੀਡ ਬਣਾ ਲਓ, ਕਿਉਂਕਿ ਤੁਹਾਨੂੰ ਇਹ ਕੰਮ ਅਗਲੇ ਪੇਪਰ ਵਿੱਚ ਵੀ ਆਵੇਗੀ। ਤਾਂ ਦੋਸਤੋ ਇਸ ਵਿੱਚ ਬੋਰਡ ਦੀ ਕੋਈ ਗਲਤੀ ਨਹੀਂ ਹੈ, ਉਹਨਾਂ ਨੇ ਆਪਦੇ ਪੂਰੇ ਦਿਨ ਦਿੱਤੇ ਹਨ, ਕਿਉਂਕਿ ਇੱਥੇ ਹੋ ਸਕਦਾ ਹੈ ਜਿਨ੍ਹਾਂ ਦੀਆਂ 4 ਪੇਪਰ ਹੋਏ ਸੀ ਟਾਈਪਿੰਗ ਦੇ, ਤਾਂ ਉਹਨਾਂ ਦੀ ਹੋ ਸਕਦਾ ਇਕੱਠੀ ਟਾਈਪਿੰਗ ਲੈਣੀ ਹੋਵੇ, ਹੋ ਸਕਦਾ ਹੈ ਅੱਡ ਅੱਡ ਲੈਣੀ ਹੋਵੇ। ਬਟ ਕੀ ਹੈ ਇਹਨਾਂ ਦਾ ਕਲੀਅਰ ਕਰ ਦਿੱਤਾ ਹੈ PSSB ਨੇ ਕਿ 29 ਤੋਂ 4 ਤਰੀਕ ਤੱਕ ਕੀ ਹੈ ਟਾਈਪਿੰਗ ਹੋਵੇਗੀ। ਤਾਂ ਦੋਸਤੋ ਇੱਥੇ ਪੋਸਟਪੋਨ ਹੋਣ ਦੀ ਗੱਲ ਹੀ ਕੀ ਹੈ ਨਹੀਂ ਹੋਵੇਗੀ, ਕਿਉਂਕਿ PSSB ਬੋਰਡ ਨੇ ਅਫੀਸ਼ੀਅਲ ਕਹਿ ਦਿੱਤਾ ਹੈ ਕਿ ਟਾਈਪਿੰਗ ਐਸੇ ਦਿਨ ਹੋਣੀ ਹੈ ਤੇ ਜੀਰਕਪੁਰ ਮੋਹਾਲੀ ਦੇ ਵਿੱਚ ਹੋਣੀ ਹੈ। ਕੱਲ ਨੋਟੀਫਿਕੇਸ਼ਨ ਪਰਸੋਂ ਆ ਗਈ ਸੀ, ਉਸ ਦੇ ਵਿੱਚ ਉਹਨਾਂ ਨੇ ਦੱਸ ਦਿੱਤਾ ਸੀ। ਤਾਂ ਬੜੇ ਜਾਣਿਆਂ ਦੇ ਦਿਮਾਗ ਵਿੱਚ ਇਹ ਹੈ, ਕਿਉਂ ਹੈ ਤਾਂ ਦੋਸਤੋ ਇਹ ਇਸੇ ਕਰਕੇ ਹੈ ਨਾ, ਆਪਾਂ ਇੱਥੇ ਗੱਲ ਕਰਦੇ ਹਾਂ ਕਿਉਂਕਿ 30 ਵਰਡ ਪਰ ਮਿੰਟ ਹੈ ਜੋ ਸਪੀਡ, ਤਾਂ ਕੀ ਹੈ ਵਰਡ ਪਰ ਮਿੰਟ ਆ। ਤਾਂ ਕੱਲ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਵੀ ਪਾ ਦਿੱਤੀ, ਤਾਂ ਉਹਨਾਂ ਨੇ ਕਹਿ ਦਿੱਤਾ ਕਿ ਇੱਕ ਵਰਡ ਦੀ ਜੇ ਗਲਤੀ ਹੋ ਗਈ ਤਾਂ ਕੀ ਹੈ ਉਸਨੂੰ 5 ਨਾਲ ਗੁਣਾ ਕਰ ਲਵੋ, ਮਤਲਬ ਕੀ ਹੈ ਉਸ ਤਰ੍ਹਾਂ ਕੀ ਹੈ ਸਪੀਡ ਅਸੀਂ ਮੰਨਾਂਗੇ। ਤਾਂ ਉਹ ਕੀ ਹੈ ਧਿਆਨ ਨਾਲ ਪੜ੍ਹ ਲੈਣੀ ਹੈ ਜੋ ਇਨਸਟਰਕਸ਼ਨ ਦਿੱਤੀਆਂ ਹਨ, ਤੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਹਨ ਉਸ ਦੀ ਮੈਂ ਇੱਕ ਵੱਖਰੀ ਵੀਡੀਓ ਪਾਵਾਂਗਾ। ਬਟ ਤੁਹਾਨੂੰ ਮੈਂ ਅੱਜ ਵਾਲੀ ਵੀਡੀਓ ਵਿੱਚ ਇਹ ਦੱਸਣਾ ਹੈ ਕਿ ਜੇਕਰ ਤੁਸੀਂ ਕਹਿ ਰਹੇ ਹੋ ਕਿ ਪੋਸਟਪੋਨ ਹੋਣਾ ਚਾਹੀਦਾ ਹੈ ਜੋ ਟਾਈਪਿੰਗ ਟੈਸਟ ਹੈ, ਤਾਂ ਦੋਸਤੋ ਨਹੀਂ ਹੋਵੇਗਾ। ਪੋਸਟਪੋਨ ਕੀ ਹੈ ਨਹੀਂ ਹੋਵੇਗਾ, ਤਾਂ ਪੋਸਟਪੋਨ ਦਾ ਬਿਲਕੁਲ ਨਹੀਂ ਹੋਵੇਗਾ ਦੋਸਤੋ। ਹਾਂਜੀ ਜਿਨ੍ਹਾਂ ਦੀ ਸਪੀਡ ਕੀ ਹੈ ਹਜੇ ਤੱਕ ਕੀ ਹੈ 18 20 25 ਮਤਲਬ ਕਿ 30 ਨਹੀਂ ਬਣ ਰਹੀ 29 ਬਣੀ ਹੈ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਕੀ ਹੈ ਮਿਹਨਤ ਦੀ ਲੋੜ ਹੈ। ਕਿਉਂਕਿ ਮੈਂ ਤੁਹਾਨੂੰ ਪਹਿਲੇ ਦਿਨੋਂ ਹੀ ਇਹ ਕਹਿ ਰਿਹਾ ਕਿ ਆਪਦੀ ਸਪੀਡ ਕੀ ਹੈ ਕੰਟੀਨਿਊ ਰੱਖੋ। ਕਾਫੀ ਜਾਣਿਆਂ ਨੇ ਕੀ ਹੈ ਟਾਈਪਿੰਗ 15 ਦਿਨ ਪਹਿਲਾਂ ਹੀ ਸਟਾਰਟ ਕੀਤੀ ਹੋਵੇਗੀ, ਕਈਆਂ ਨੇ ਤਾਂ ਜਿੱਦੇ ਕੀ ਹੈ ਪੇਪਰ ਦਿੱਤਾ 6 ਵਾਲਾ ਉਸੇ ਦਿਨ ਹੀ ਸਟਾਰਟ ਕੀਤੀ ਹੋਵੇਗੀ। ਤਾਂ ਮੈਂ ਤੁਹਾਨੂੰ ਇਹੀ ਕਹਿ ਰਿਹਾ ਸੀ ਨਾ ਵਾਰ-ਵਾਰ, ਪੰਜਾਬੀ ਟਾਈਪਿੰਗ ਬਹੁਤ ਜ਼ਿਆਦਾ ਟਫ ਹੈ, ਤਾਂ ਤੁਸੀਂ ਕੀ ਹੈ ਉਸੇ ਦਿਨ ਤੋਂ ਸਟਾਰਟ ਕਰ ਲੈਂਦੇ ਡਾਟਾ ਐਂਟਰੀ ਆਪਰੇਟਰ ਤੋਂ, ਤਾਂ ਕੀ ਹੈ ਹੁਣ ਤੱਕ ਤੁਹਾਡੀ ਸਪੀਡ ਕਾਫੀ ਇਨਕਰੀਜ਼ ਹੋ ਜਾਣੀ ਸੀ। ਮਤਲਬ ਕੀ ਹੈ ਤੁਸੀਂ 32 ਦੇ ਨੇੜ ਕੀ ਹੈ ਸਪੀਡ ਲੈ ਜਾਣੀ ਸੀ, ਬਟ ਨਹੀਂ ਕੀਤਾ ਜਿਨ੍ਹਾਂ ਨੇ, ਤਾਂ ਉਹ ਕੀ ਹੈ ਹੁਣ ਇਹ ਕਹਿ ਰਹੇ ਹਨ ਕਿ ਡੇਟ ਪੋਸਟਪੋਨ ਹੋ ਜਾਵੇ। ਦੋਸਤੋ ਤੁਹਾਨੂੰ ਮੈਂ ਦੱਸ ਦੇਵਾਂ ਜੋ ਕਿ ਪਹਿਲਾਂ ਪੇਪਰ ਹੋਇਆ ਸੀ PSSB ਕਲਰਕ ਦਾ, ਉਸ ਦੇ ਵਿੱਚ ਕਾਫੀ ਮੰਥ ਮਿਲ ਗਏ ਸਨ ਟਾਈਪਿੰਗ ਦੇ ਲਈ, ਬਟ ਜਦੋਂ ਟਾਈਪਿੰਗ ਹੋਈ ਤਾਂ ਉੱਥੇ ਜਾ ਕੇ ਪੈਨਿਕ ਹੋ ਕੇ ਕੀ ਹੋ ਗਿਆ ਸੀ ਟਾਈਪਿੰਗ ਡਿਸਕੁਆਲੀਫਾਈ ਕਾਫੀ ਬੱਚਿਆਂ ਦੀ ਹੋ ਗਈ ਸੀ, ਤੇ ਹਜੇ ਤੱਕ ਉਹ ਵੇਟਿੰਗ ਲਿਸਟਾਂ ਪੈ ਰਹੀਆਂ ਹਨ। ਤਾਂ ਤੁਸੀਂ ਆਪਦੀ ਸਪੀਡ ਰੱਖੋ, ਇਹੀ ਕੀ ਹੈ ਮੇਨ ਤੁਹਾਡਾ ਕੀ ਹੈ ਜੋਬ ਲੈਣ ਦਾ ਜਰੀਆ ਹੈ ਦੋਸਤੋ ਟਾਈਪਿੰਗ ਹੈ। ਤਾਂ ਟਾਈਪਿੰਗ ਨੂੰ ਕੰਟੀਨਿਊ ਰੱਖੋ ਦੋਸਤੋ। ਸਾਰੇ ਕਹਿ ਰਹੇ ਨੇ ਹਾਏ ਰੱਬਾ ਕੀ ਹੈ ਨਹੀਂ ਜਲਦੀ ਟਾਈਪਿੰਗ ਆ ਗਈ, ਤਾਂ ਦੋਸਤੋ ਇਹ ਨਾ ਕਹੋ ਨਾ, ਕਿਉਂਕਿ ਜਦੋਂ ਤੁਹਾਨੂੰ ਪਤਾ ਹੀ ਸੀ ਕਿ ਪੇਪਰ ਹੀ ਟਾਈਪਿੰਗ ਦਾ ਹੈ ਤਾਂ ਤੁਸੀਂ ਟਾਈਪਿੰਗ ਪਹਿਲੇ ਦਿਨੋਂ ਹੀ ਲੈ ਕੇ ਚੱਲਣਾ ਸੀ। ਮੈਂ ਇੱਕ ਵੀਡੀਓ ਵੀ ਪਾਈ ਸੀ ਜੋ ਮੋਟੀਵੇਸ਼ਨਲ ਵੀਡੀਓ ਸੀ, ਤਾਂ ਉਸ ਦੇ ਵਿੱਚ ਕਾਫੀ ਗੱਲਾਂ ਦੱਸੀਆਂ, ਤਾਂ ਉਹ ਵੀ ਤੁਹਾਡੇ ਭਲੇ ਲਈ ਦੱਸੀਆਂ ਹਨ। ਤੇ ਕੀ ਹੈ ਉਹ ਹੁਣ ਜਦੋਂ ਆ ਗਈ ਟਾਈਪਿੰਗ ਡੇਟ ਤਾਂ ਉਦੋਂ ਤੁਹਾਨੂੰ ਕੀ ਹੋ ਗਿਆ ਕਿ ਸਾਡੀ ਟਾਈਪਿੰਗ ਹਜੇ ਤੱਕ ਨਹੀਂ ਬਣੀ। ਤਾਂ ਦੋਸਤੋ ਇੰਗਲਿਸ਼ ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਕੀ ਆ ਸਾਰੇ ਕੁਆਲੀਫਾਈ ਕਰਨਗੇ, ਬਟ ਪੰਜਾਬੀ ਕੀ ਹੈ ਇੱਥੇ ਡਿਸਕੁਆਲੀਫਾਈ ਹੋ ਜਾਣਗੇ, ਮਤਲਬ ਕੀ ਹੈ ਟਾਈਪਿੰਗ ਉਹ ਨਹੀਂ ਕਰ ਸਕਣਗੇ ਕਲੀਅਰ। ਤਾਂ ਦੋਸਤੋ ਹੁਣ ਦੇਖੋ ਇੱਕ ਹੋਰ ਚੀਜ਼ ਹੈ ਕਿ ਪੋਸਟਸ ਕੀ ਹਨ ਉਹਨਾਂ ਨੇ ਇਨਕਰੀਜ਼ ਕਰ ਦਿੱਤੀਆਂ ਹਨ PSSB ਨੇ। ਤਾਂ ਇਹ ਕੀ ਹੈ ਭਾਵੇਂ ਉਹ ਡਾਟਾ ਐਂਟਰੀ ਆਪਰੇਟਰ ਹੋਵੇ, ਠੀਕ ਹੈ ਜੀ, ਡਾਟਾ ਐਂਟਰੀ ਆਪਰੇਟਰ ਹੋਵੇ ਤੇ ਭਾਵੇਂ ਉਹ ਕਲਰਕ ਹੋਵੇ, ਪਹਿਲੀ ਵਾਰ ਹੋਇਆ ਹੈ ਇਹ ਇਤਿਹਾਸ ਦੇ ਵਿੱਚ ਕੋਈ ਵੀ ਗੌਰਮੈਂਟ ਪੋਸਟਾਂ ਨੂੰ ਡਿਕਰੀਜ਼ ਕਰਦੀ ਹੁੰਦੀ ਸੀ, ਬਟ ਇਹਨਾਂ ਨੇ ਕੀ ਕੀਤਾ ਹੈ ਜੋੜਿਆ ਹੈ ਵਿੱਚ ਇਨਕਰੀਜ਼ ਕੀਤਾ ਹੈ। ਤਾਂ ਦੋਸਤੋ ਤੁਹਾਡੇ ਲਈ ਪੋਜ਼ਿਟਿਵ ਪੁਆਇੰਟ ਇਹ ਵੀ ਹੈ, ਤਾਂ ਇਸ ਕਰਕੇ ਤਾਂ ਤੁਹਾਨੂੰ ਹੁਣ ਟਾਈਪਿੰਗ ਜੇਕਰ ਤੁਹਾਡੀ 28 ਬਣ ਰਹੀ ਹੈ ਤਾਂ ਤੁਸੀਂ
ਤਿਆਰੀ ਕਰ ਦਿਓ ਦੱਬ ਕੇ, ਕਿਉਂਕਿ ਦੱਬ ਕੇ ਤਿਆਰੀ ਕਰਨ ਦਾ ਹੀ ਮਤਲਬ ਹੈ। ਸਾਰੇ ਚੈਨਲ ਵਾਲੇ ਤੁਹਾਨੂੰ ਇਹ ਕਹਿ ਰਹੇ ਸਨ ਕਿ ਟਾਈਪਿੰਗ ਕਰ ਲਓ, ਟਾਈਪਿੰਗ ਕਰ ਲਓ, ਤਾਂ ਉਹਨਾਂ ਦਾ ਮੇਨ ਮਕਸਦ ਹੀ ਇਹ ਸੀ ਕਿ ਤੁਸੀਂ ਟਾਈਪਿੰਗ ਦੀ ਸਪੀਡ ਬਣਾ ਲਓ ਤੇ ਆਪਦੀ ਜੌਬ ਨੂੰ ਤੁਸੀਂ ਪ੍ਰਾਪਤ ਕਰ ਸਕੋ। ਕਿਉਂਕਿ ਜੇਕਰ ਤੁਹਾਡੀ 32 33 ਦੀ ਸਪੀਡ ਆਉਂਦੀ ਹੈ ਤਾਂ ਪੈਨਿਕ ਹੋ ਕੇ ਉਹ 30 ਤੱਕ ਤਾਂ ਆ ਜਾਵੇਗੀ, ਕਿਉਂਕਿ ਇੱਥੇ ਗਰੋਸ ਸਪੀਡ ਮੰਨੀ ਜਾਣੀ ਹੈ। ਤਾਂ ਉਹ ਕੀ ਹੈ, 10 ਮਿੰਟ ਦੇ ਅਕੋਰਡਿੰਗ ਹੀ ਹੋਵੇਗੀ। ਜੇਕਰ ਤੁਸੀਂ ਪਹਿਰਾ ਕਰ ਲੈਂਦੇ ਹੋ ਤਾਂ ਵੈਲ ਐਂਡ ਗੁੱਡ ਹੈ ਦੋਸਤੋ। ਤਾਂ ਇਹ ਵੀਡੀਓ ਸੀ ਤੁਹਾਡੇ ਲਈ ਕਿ ਕੋਈ ਵੀ ਡੇਟ ਇਹ ਪੋਸਟਪੋਨ ਨਹੀਂ ਕਰੇਗਾ, ਇਹ ਕੋਈ ਐਗਜ਼ਾਮ ਨਹੀਂ ਹੈ, ਇਹ ਟਾਈਪਿੰਗ ਟੈਸਟ ਹੈ। ਕਿਉਂਕਿ ਟਾਈਪਿੰਗ ਟੈਸਟ ਜਦੋਂ ਉਹਨਾਂ ਨੇ ਰੱਖ ਦਿੱਤਾ ਤਾਂ ਰੱਖ ਦਿੱਤਾ, 29 ਤੋਂ 4 ਤੱਕ ਹੈ ਤਾਂ 29 ਤੋਂ 4 ਤੱਕ ਹੀ ਰਹਿਣਾ ਹੈ। ਸੋ ਥੈਂਕਸ ਫॉर ਵਾਚਿੰਗ ਮਾਈ ਦਿਸ ਵੀਡੀਓ। ਸਤਿ ਸ਼੍ਰੀ ਅਕਾਲ ਜੀ।